ਅੱਜ ਦੇ ਟਾਈਮ ਦੇ ਉੱਤੇ ਜਿਹੜਾ ਸਭ ਤੋਂ ਜ਼ਿਆਦਾ ਨੁਕਸਾਨ ਕੀਤਾ ਇਨਵਾਇਰਨਮੈਂਟ ਦਾ, ਉਹ ਕੀਤਾ ਇਨਸਾਨਾਂ ਨੇ। ਤੇ ਸੁਣੋ ਕੀ ਲਿਖਿਆ, ਖਾਣ ਪੀਣ ਨੂੰ ਕੋਈ ਚੱਜ ਦਾ ਨਹੀਂ ਰਹਿਣ ਦਿੱਤਾ, ਖਾਣ ਪੀਣ ਨੂੰ ਕੋਈ ਚੱਜ ਦਾ ਨਹੀਂ ਰਹਿਣ ਦਿੱਤਾ, ਕਿਸੇ 'ਚ ਸਾਬਣ ਪਾਤਾ ਤੇ ਕਿਸੇ 'ਚ ਸਰਫ, ਸਿੰਥੈਟਿਕ ਦੁੱਧ ਨਾਲ ਸਾਰੇ ਬਾਜ਼ਾਰ ਭਰੇ ਪਏ ਆ। ਉਹ ਸਾਰਾ ਦਿਨ ਘਰੇ ਬੈਠਾ ਰਹਿਣਾ, ਕਦੇ ਹਸਪਤਾਲਾਂ 'ਚ ਜਾ ਕੇ ਵੇਖ, ਕੁਝ ਬਿਮਾਰੀਆਂ ਨਾਲ ਤੜਫ ਰਹੇ ਆ ਤੇ ਕੁਝ ਸੂਦੇ ਹੀ ਮੰਜੇ ਤੇ ਮਰੇ ਪਏ ਆ। ਤੂੰ ਬੋਰੀ ਭਰ ਕੇ ਨੋਟ ਲੈ ਜਾ ਤਾਂ ਨਹੀਂ ਜਾਨ ਬਚਦੀ। ਉਹ ਇਸੇ ਲਈ ਬਈ ਮਰ ਤਾਂ ਇੱਕ ਦਿਨ ਜਾਣਾ ਹੀ ਹੈ, ਤੇ ਜਿਹੜੇ 4 ਦਿਨ ਬਚੇ ਆ ਉਹ ਤਾਂ ਚੱਜ ਨਾਲ ਜੀ ਲੈਣ ਦਿਓ। ਬਾਕੀ ਸਾਰਾ ਤੁਸੀਂ ਆਪਣੇ ਫਾਇਦੇ ਲਈ ਜ਼ਹਿਰ ਬਣਾਤਾ, ਕੱਲੀ ਹਵਾ ਬਚੀ ਹੈ ਉਹ ਘੱਟੋ ਘੱਟ ਉਹ ਤਾਂ ਸਾਫ਼ ਰਹਿਣ ਦਿਓ। ਬਾਕੀ ਸਾਰਾ ਤੁਸੀਂ ਆਪਣੇ ਫਾਇਦੇ ਲਈ ਜ਼ਹਿਰ ਬਣਾਤਾ, ਕੱਲੀ ਹਵਾ ਬਚੀ ਹੈ ਉਹ ਘੱਟੋ ਘੱਟ ਉਹ ਤਾਂ ਸਾਫ਼ ਰਹਿਣ ਦਿਓ।